सौ को दरिया तंबा मोढ़े ते तंबा होंदा सी कि जिहनूं चादरा लगाना जां जिहनूं धोती कह दिंदे सी आपां वी लक्क नाल बन्नदे सी उहनूं तंबा वी कहा जांदा सी कईआं इलाकिआं दे विच। ते मान लो कि अगे दरिया के सफर ते निकले ने ते अगे दरिया इहदे बहुत दूर हैगा, ठीक है। तो वह बंदे ने ना सोचा कि अगे दरिया आना, तो उन्हें पहले ही अपना चादरा ला के तो मोढ़े ते रख लिया कि भेजना जाए। ये अखाण है पंजाबी का, असं उदू वरतों के लैके आने जदों मतलब ये कुछ जो करना है बहुत टाइम हैगा वो, पर असं वो पहले जी है तैयारी कर लें हैं। तो फिर यहोजी सिचुएशन के टू एडवांस आप जी है कि कोई तैयारी करनी शुरू कर दी है तो आप उस सिचुएशन अखाण पंजाबी का वरतों में लिया सकते हैं कि सौ को दरिया तंबा मोढ़े ते। दोस्तों मैं हाँ सतविंदर सिंह, अज फिर कुछ नवे अखाण पंजाबी दे लैके तुहाडे सामने हाजिर हाँ जी। आशा है कि तुहानू ये साडी सीरीज अच्छी लग रही होएगी। तो अज असी कुछ नवे अखाण तुहाडे नाल सांझे करदे हां। सहे दीआं तीन लत्तां चौथी है ही नहीं। हुण सहा जिवें रैबिट अंग्रेजी दे विच उहनूं आपां कह दिंदे हैगे, तो वो जदों दौड़दा है ना तो काफ़ी फास्ट दौड़दा हैगा, तो होंदियां तो चार ही लत्तां ने उहदियां, पर कई बार की होंदा कि तीसरी लत्त जिहड़ी होंदी है इस साइड वाली लत्त वो एक मोहरली लत्त के पिछे होंदी हैगी आ। पर किसी बंदे ने सिया जांदा वेख्या तो उहने कहा भी यार सिया अगे मैं लंघदा इत्थे देखिया तो उहदे तीन ही लत्तां सी, चौथी है ही नहीं, भाव कि उहनूं ज्ञान ही नहीं हैगा पूरा। तो वह ये कह रहा कि मैं वेखी तीन ने, चौथी तो है ही नहीं सी, पर उन्हें यह नहीं पता कि चौथी जी है एक लत्त के पिछे से जी उन्होंने दिखाई नहीं दे रही। ये पंजाबी का अखाण असं उदों वरतते हाँ जदों कोई बंदा हाफ नॉलेज के नाल कोई गल करता है तो जिद फड़ लैंदा भी आ ही सच हैगा, भी जो मैं वेख्या मैं कोई गलत थोड़ा वेख्या हैगा। तो इस करके इस सिचुएशन असी उस बंद समझाने वास्ते कह सकते हैं कि जब तेरी तो वह गल हो गई कि सेह दियां तीन लत्तां चौथी है ही नहीं। सहज पके सो मीठा होए, ये कहावत असी उदों यूज़ करते हैं जदों असी किसी नूं ये गल समझानी होवे कि पेशेंस रखनी चाहिए है किसी भी चीज़ नूं अचीव करना होवे। मान लो कि आपां कणक बीजते हैं तो आपां रातों रात नहीं उहदे उत्तों जिहड़ा हैगा फसल लै सकते, असीं कोई गन्ने की मिट्टी बीजी हैगी है तो यह नहीं हैगा कि असीं गन्ना भी पूरा उहनूं रातों रात नहीं तैयार हो जाएगा। जे असी मतलब कि पंजवीं क्लास से छेवीं जाना है तो सानू एक साल पंजवीं दे विच पढ़ाई करनी पवेगी। दैट मीनस एक सैट प्रोसीजर हैगा, सैट समा हैगा जिहड़ा सानू किसी भी चीज़ नू देना बनता हैगा। तो जो भी कोई बच्चा कोई काहली करता होवे जां कोई फैमिली मैंबर कोई साढ़े आले दुआले कोई काहली करता होवे तो असीं उहनूं कहिंदा हैगा कि सहज पक्के सो मीठा होए, भाव कि सानू पेशेंस रखनी चाहीदी आ, पेशेंस दे नाल ही जिहड़ा वधिया रिजल्ट आउंदे ने। सप्प वी मर जाए तो लाठी भी बच जाए, ये पंजाबी का अखाण असी उदों वरतते हाँ जदों असी किसी नूं समझाना चाहते हैं कि देखो आप जे अगर कुछ हासिल करना तो उहदे बदले साडा नुकसान ना कोई होवे। जिवें मान लो कि हुण लाठी भी पिंडां दे विच विरली विरली होंदी सी भी एक अद्धी होंदी सी, जे उही सप्प नूं मारी तो टुट गई तो फिर बाकी आपां जिहड़े डंगर जां पशु हैगे ने उहनां नूं आपां जिहड़ा हक्कण वास्ते चाहीदी सी सानूं तो वह वेस्ट जा सकदी हैगी आ, जां घर दी राखी दे वास्ते आपां डांग रखदे हैगे जां सोटी रखदे हैगे आ तो उह फिर सानूं होर लभणी पवेगी। तो इस करके उह कहिंदे भी सप्प नूं वी आपां मार दईए तां सोटी वी ना टुटे, भाव कि असी उहो जी सिचुएशन दे विच आ खान यूज़ करते हैं जदों असी कोई एक टारगेट अचीव करना चाहते हैगे आ, कुछ हासिल नवी चीज़ हासिल करना चाहते हाँ पर उहदे बदले आपां कोई नुकसान नहीं चाहते हैगे, तो असी फिर ये अखाण यूज़ करते हैं इस सिचुएशन दे विच कि सप्प भी मर जाए तो सोटी भी बच जाए। सरफा करके सुत्ती तो आटा खा गई कुत्ती, ये अखाण सरफा का मतलब, सरफ का मतलब होता कंजूसी करना भी बचा बचा के रखना तो संभाल के रखिया तो राती कुत्ती आई जो कुत्ता आया तो उन्हें सारा आटा खा गया, भी राती तो सरफा करती रही तो सवेरे वेख्या तो आटा तो है ही नहीं तो रात का कुत्ता खा गया। ये पंजाबी का अखाण असी उस सिचुएशन के वरतों में लैके आने जदों कोई बंदा बहुत ज़्यादा कंजूसी करता हो बचा बचा के रखता हो डरता हो मेरे को चीज़ कित चली ना जाए खुस ना जाए पर वो खुश भी जाए बाद च, तो उस सिचुएशन आप अखाण यूज़ कर सकते हैं कि सरफा करके सुती तो आटा खा गई कुत्ती। हांडी उबलेगी तो अपने ही कंडे साड़ेगी,
ਹਾਂਡੀ ਕੀ ਹੁੰਦਾ ਕਿ ਇੱਕ ਜਿਵੇਂ ਮਿੱਟੀ ਦਾ ਭਾਂਡਾ ਹੁੰਦਾ, ਜਿਵੇਂ ਘੜਾ ਹੁੰਦਾ, ਇੱਦਾਂ ਹਾਂਡੀ ਹੁੰਦੀ ਹੈ ਜਿਹਦੇ 'ਚ ਆਪਾਂ ਸਬਜ਼ੀ ਭਾਜੀ ਬਣਾਉਂਦੇ ਹੈਗੇ ਹਾਂ, ਜਾਂ ਦਾਲ ਬਣਾਉਂਦੇ ਹੈਗੇ ਹਾਂ, ਜਾਂ ਦੁੱਧ ਉਬਾਲਦੇ ਹੈ ਸੀ। ਅੱਜ ਕੱਲ੍ਹ ਤਾਂ ਘੱਟ ਗਿਆ ਹੋਏਗਾ ਰਿਵਾਜ਼, ਸ਼ਾਇਦ ਕਈਆਂ ਪਿੰਡਾਂ ਦੇ ਵਿੱਚ ਹੋਵੇ, ਪਰ ਪਹਿਲਾਂ ਆਮ ਹੀ ਹਰ ਇੱਕ ਘਰ ਦੇ ਵਿੱਚ ਹਾਂਡੀ ਦਾ ਪਤਾ ਹੁੰਦਾ ਸੀ। ਅਤੇ ਉਹ ਜੇ ਹੁਣ ਉਬਲਦੀ ਹੈਗੀ, ਉਹ 'ਚ ਮੰਨ ਲਓ ਆਪਾਂ ਦਾਲ ਜਾਂ ਦੁੱਧ ਪਾਇਆ ਹੈਗਾ, ਉਬਲੇਗੀ ਅਤੇ ਉਹਦੇ ਆਪਣੇ ਹੀ ਕੰਢੇ ਸੜਦੇ ਨੇ। ਅਤੇ ਇਹ ਅਖਾਣ ਅਸੀਂ ਉਦੋਂ ਯੂਜ਼ ਕਰਦੇ ਹਾਂ ਜਦੋਂ ਕੋਈ ਬੰਦਾ ਕੋਈ ਬਹੁਤ ਗੁੱਸੇ ਵਾਲਾ ਹੋਵੇ, ਅਤੇ ਉਹਨੂੰ ਆਪਾਂ ਸਮਝਾਉਣ ਵਾਸਤੇ ਅਖਾਣ ਨੂੰ ਯੂਜ਼ ਕਰ ਸਕਦੇ ਹੈਗੇ, ਵੀ ਜੇ ਗੁੱਸਾ ਕਰੇਗਾ ਤਾਂ ਤੇਰਾ ਆਪਣਾ ਹੀ ਨੁਕਸਾਨ ਹੋਏਗਾ। ਵੈਸੇ ਵੀ ਆਪਾਂ ਜ਼ਿੰਦਗੀ ਦੇ ਵਿੱਚ ਵੇਖੀਏ ਕਿ ਜੇ ਮੰਨ ਲਓ ਮੈਨੂੰ ਕਿਸੇ ਦੇ ਪ੍ਰਤੀ ਗੁੱਸਾ ਹੈਗਾ, ਅਤੇ ਉਹਦੇ ਖਿਆਲ ਸਭ ਤੋਂ ਪਹਿਲਾਂ ਮੇਰੇ ਜ਼ਿਹਨ ਦੇ ਵਿੱਚ ਆਉਣਗੇ, ਦਿਮਾਗ ਦੇ ਵਿੱਚ ਆਉਣਗੇ। ਉਹ ਜਿੰਨੇ ਚਿਰ ਮੈਂ ਦੂਸਰੇ ਬੰਦੇ ਨੂੰ ਨਹੀਂ ਬੋਲਦਾ ਹੈਗਾ, ਭਾਵੇਂ ਘੰਟੇ ਬਾਅਦ ਜਾਂ ਇੱਕ ਦਿਨ ਬਾਅਦ ਜਾਂ ਮਹੀਨੇ ਬਾਅਦ, ਜਦੋਂ ਵੀ ਮੈਨੂੰ ਮਿਲੇਗਾ ਮੈਂ ਉਦੋਂ ਬੋਲਾਂਗਾ ਉਹਨੂੰ। ਪਰ ਜਿੰਨੇ ਚਿਰ ਮਾੜੇ ਵਿਚਾਰ ਮੇਰੇ ਅੰਦਰ ਆ ਰਹੇ ਨੇ, ਤਾਂ ਮੇਰਾ ਆਪਣਾ ਹੀ ਅੰਦਰ ਜਿਹੜਾ ਹੈਗਾ ਉਹ ਸੜ ਰਿਹਾ ਹੈਗਾ। ਅਤੇ ਅਸੀਂ ਉਹ ਗੁੱਸੇਖੋਰ ਬੰਦੇ ਨੂੰ ਸਮਝਾਉਣ ਵਾਸਤੇ ਕਹਿ ਸਕਦੇ ਹੈਗੇ ਕਿ ਤੂੰ ਆਪਣੇ ਗੁੱਸੇ ਨੂੰ ਕੰਟਰੋਲ ਕਰ, ਕਿਉਂਕਿ ਹਾਂਡੀ ਉਬਲੇਗੀ ਅਤੇ ਆਪਣੇ ਹੀ ਕੰਢੇ ਸੜੇਗੀ। ਹਾਥੀ ਲੰਘ ਗਿਆ ਪੂਛ ਰਹਿ ਗਈ, ਇਹ ਪੰਜਾਬੀ ਦਾ ਅਖਾਣ ਅਸੀਂ ਉਦੋਂ ਵਰਤੋਂ ਵਿੱਚ ਲੈ ਕੇ ਆਉਂਦੇ ਹੈਗੇ ਜਾਂ ਵਰਤ ਸਕਦੇ ਹੈਗੇ ਹਾਂ ਜਦੋਂ ਆਪਾਂ ਕਿਸੇ ਟਾਰਗੇਟ ਨੂੰ ਅਚੀਵ ਕਰਨਾ ਹੈਗਾ, ਅਤੇ ਬਹੁਤ ਸਾਰਾ ਕੰਮ ਹੋ ਗਿਆ, ਬਸ ਥੋੜ੍ਹਾ ਜਿਹਾ ਰਹਿ ਗਿਆ, ਅਤੇ ਫਿਰ ਅਸੀਂ ਹੋਰ ਹੱਲਾ ਸ਼ੇਰੀ ਦੇਣ ਵਾਸਤੇ ਆਪਣੀ ਟੀਮ ਨੂੰ, ਆਪਣੀ ਫੈਮਿਲੀ ਮੈਂਬਰ ਨੂੰ, ਆਪਣੇ ਬੱਚੇ ਨੂੰ ਇਹ ਕਹਿ ਸਕਦੇ ਹੈਗੇ ਕਿ ਬਸ ਬਾਕੀ ਸਾਰਾ ਕੰਮ ਤਾਂ ਹੋ ਗਿਆ, ਜਿਵੇਂ ਹਾਥੀ ਤਾਂ ਲੰਘ ਗਿਆ, ਬਸ ਪੂਛ ਹੀ ਰਹਿ ਗਈ ਪਿੱਛੇ। ਦੈਟ ਮੀਨਜ਼ ਕਿ ਬਹੁਤ ਥੋੜ੍ਹਾ ਜਿਹਾ ਕੰਮ ਰਹਿ ਗਿਆ ਹੈਗਾ, ਬਾਕੀ ਜਿਹੜਾ ਮੇਜਰ ਕੰਮ ਜਿਹੜਾ ਹੈਗਾ ਹੋ ਗਿਆ। ਅਤੇ ਉਸ ਵੇਲੇ ਅਸੀਂ ਇਹ ਅਖਾਣ ਯੂਜ਼ ਕਰਦੇ ਹਾਂ ਕਿ ਹਾਥੀ ਲੰਘ ਗਿਆ ਪੂਛ ਰਹਿ ਗਈ। ਹੋਰਾਂ ਨੂੰ ਹੋਰੀ ਦੀ, ਅੰਨੇ ਨੂੰ ਡਗੋਰੀ ਦੀ। ਡਗੋਰੀ ਕੀ ਹੁੰਦੀ ਹੈ ਕਿ ਜਿਹੜਾ ਅੰਨਾ ਬੰਦਾ ਜਿਹਨੂੰ ਅੱਖਾਂ ਤੋਂ ਨਹੀਂ ਨਜ਼ਰ ਆਉਂਦਾ, ਅਤੇ ਇੱਕ ਉਹ ਛੱਟੀ ਜਿਹੀ ਫੜ ਕੇ ਜਿਹੜਾ ਹੈਗਾ ਘੁੰਮਦਾ ਹੈਗਾ, ਉਹਨੂੰ ਡਗੋਰੀ ਕਹਿ ਦਿੰਦੇ ਨੇ। ਜਾਂ ਵੈਸੇ ਵੀ ਸਿੰਪਲ ਜਿਹੜੀ ਉਹਨੇ ਟਾਹਣੀ ਜਿਹੀ ਕੋਈ ਫੜੀ ਹੁੰਦੀ ਹੈ, ਜਾਂ ਕੋਈ ਉਸਨੇ ਸੋਟੀ ਫੜੀ ਹੈਗੀ, ਉਹਨੂੰ ਵੀ ਡੰਗੋਰੀ ਕਹਿ ਦਿੰਦੇ, ਵੀ ਇੱਕ ਆਸਰਾ ਉਸ ਚੀਜ਼ ਦਾ ਉਹਨੂੰ ਹੁੰਦਾ ਹੈਗਾ, ਉਹਨੂੰ ਆਪਾਂ ਡੰਗੋਰੀ ਕਹਿ ਦਿੰਦੇ ਹੈਗੇ ਹਾਂ। ਵੀ ਹੁਣ ਮੰਨ ਲਓ ਕਿ ਕਿਤੇ ਭੱਜ ਦੌੜ ਪਈ ਹੈਗੀ ਹੈ, ਜਾਂ ਕਿਤੇ ਵੀ ਆਪਾਂ ਬਾਹਰ ਜਾਣ ਲੱਗੇ ਹੈਗੇ ਹਾਂ, ਅਤੇ ਕਿਸੇ ਨੂੰ ਤਾਂ ਕੋਈ ਹੋਰ ਚੀਜ਼ ਦੀ ਚਾਹੀਦੀ ਹੈਗੀ, ਪਰ ਅੰਨੇ ਨੂੰ ਸਭ ਤੋਂ ਪਹਿਲਾਂ ਕੀ ਚਾਹੀਦਾ ਹੁੰਦਾ ਕਿ ਡੰਗੋਰੀ ਚਾਹੀਦੀ ਹੁੰਦੀ ਹੈ, ਕਿਉਂਕਿ ਉਹੀ ਉਹਦਾ ਆਸਰਾ ਹੈਗਾ। ਅਤੇ ਜਦੋਂ ਕੋਈ ਸਾਡੇ ਸਮਾਜ ਦੇ ਵਿੱਚ, ਫੈਮਿਲੀ ਦੇ ਵਿੱਚ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ, ਜਦੋਂ ਕੋਈ ਇੱਕ ਬੰਦਾ ਹੋਰ ਕੋਈ ਗੱਲ ਕਰ ਰਿਹਾ, ਦੂਜਾ ਆਪਣੇ ਹੀ ਰੋਣੇ ਰੋਈ ਜਾਂਦਾ ਹੋਵੇ ਕਿ ਨਹੀਂ ਨਹੀਂ ਮੈਨੂੰ ਤਾਂ ਆਹ ਚਾਹੀਦਾ ਹੈਗਾ, ਜਾਂ ਮੈਂ ਤਾਂ ਆਹ ਕਰਨਾ ਹੈਗਾ, ਅਤੇ ਉੱਥੇ ਆਪਾਂ ਕਹਿ ਸਕਦੇ ਹੈਗੇ ਹਾਂ ਕਿ ਹੋਰਾਂ ਨੂੰ ਹੋਰੀ ਦੀ ਅਤੇ ਅੰਨੇ ਨੂੰ ਡੰਗੋਰੀ ਦੀ। ਹੱਥ ਨਾ ਪਹੁੰਚੇ ਥੂ ਕੌੜੀ, ਇਹ ਅਖਾਣ ਜਿਹੜਾ ਹੈ ਨਿਕਲਿਆ ਕਿੱਥੋਂ ਹੈਗਾ ਕਿ ਜਿਵੇਂ ਮੰਨ ਲਓ ਕਿ ਬੇਰੀਆਂ ਦੇ ਬੇਰ ਹੁੰਦੇ ਸੀ, ਅਤੇ ਉਹ ਮੰਨ ਲਓ ਕਿ ਬੇਰੀ ਦਾ ਬੇਰ ਉੱਚਾ ਲੱਗਾ ਹੋਇਆ, ਅਤੇ ਹੁਣ ਸਾਡਾ ਹੱਥ 'ਤੇ ਪਹੁੰਚਦਾ ਨਹੀਂ ਪਿਆ ਹੈਗਾ, ਅਤੇ ਅਸੀਂ ਕਹੀਏ ਛੱਡ ਤਾਂ ਮੈਨੂੰ ਕੌੜਾ ਹੀ ਲੱਗਦਾ ਹੈਗਾ। ਭਾਵ ਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਹਾਸਲ ਕਰਨਾ ਚਾਹੀਏ ਪਰ ਸਾਡੀ ਉੱਥੇ ਤੱਕ ਪਹੁੰਚਣਾ ਹੋਵੇ, ਤਾਂ ਇਹ ਕਹਿੰਦੇ ਛੱਡ ਇੱਥੇ ਠੀਕ ਹੀ ਨਹੀਂ ਹੈਗੀ। ਤਾਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਸੀਂ ਇਹ ਅਖਾਣ ਯੂਜ਼ ਕਰ ਸਕਦੇ ਹੈਗੇ ਹਾਂ ਕਿ ਹੱਥ ਨਾ ਪਹੁੰਚੇ ਥੂ ਕੌੜੀ, ਵੀ ਜਦੋਂ ਅਸੀਂ ਉਸ ਚੀਜ਼ ਨੂੰ ਹਾਸਲ ਨਹੀਂ ਕਰ ਸਕਦੇ, ਤਾਂ ਫਿਰ ਅਸੀਂ ਉਹਦੇ ਨੈਗੇਟਿਵ ਪੁਆਇੰਟ ਜਿਹੜੇ ਹੈਗੇ ਨੇ ਗਿਣਾਉਣ ਲੱਗ ਪੈਂਦੇ ਹੈਗੇ ਹਾਂ। ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਉਣ ਦੇ ਹੋਰ, ਜਿਵੇਂ ਹਾਥੀ ਆਮ ਹੀ ਤੁਸੀਂ ਦੇਖਿਆ ਹੋਣਾ, ਜੇ ਅਸਲੀ 'ਚ ਨਹੀਂ ਕਿਸੇ ਨੇ ਦੇਖਿਆ ਤਾਂ ਫੋਟੋਆਂ ਦੇ ਵਿੱਚ ਤਾਂ ਜ਼ਰੂਰ ਦੇਖਿਆ ਹੋਣਾ, ਹਾਥੀ ਦੇ ਜਿਹੜੇ ਬਾਹਰ ਦੇ ਦੰਦ ਦਿਖਦੇ ਹੁੰਦੇ ਨੇ ਉਹਦੇ ਨਾਲ ਨਹੀਂ ਉਹ ਖਾਂਦਾ, ਦੰਦ ਉਹਦੇ ਅੰਦਰ ਹੁੰਦੇ ਹੈਗੇ ਨੇ। ਦੈਟ ਮੀਨਸ ਖਾਣ ਦੇ ਦੰਦ ਅੰਦਰ ਹੈ ਜਿਹੜੇ ਕਿ ਸਾਨੂੰ ਨਜ਼ਰ ਨਹੀਂ ਆਉਂਦੇ, ਪਰ ਦੇਖਣ ਵਾਲੇ ਉਹਦੇ ਦੰਦ ਲੰਬੇ ਲੰਬੇ ਸਾਨੂੰ ਦਿਸਦੇ ਨੇ। ਇਹ ਅਖਾਣ ਅਸੀਂ ਉਦੋਂ ਯੂਜ਼ ਕਰਦੇ ਹੈਗੇ ਹਾਂ ਜਦੋਂ ਬੰਦਾ ਅੰਦਰੋਂ ਤਾਂ ਕੁਛ ਹੋਰ ਹੋਵੇ ਪਰ ਲੋਕ ਦਿਖਾਵੇ ਵਾਸਤੇ ਕੁਛ ਹੋਰ ਪੇਸ਼ ਹੁੰਦਾ ਹੋਵੇ ਸਮਾਜ ਦੇ ਸਾਹਮਣੇ, ਤਾਂ ਇਹੋ ਜਿਹੇ ਸਿਚੁਏਸ਼ਨ ਦੇ ਵਿੱਚ, ਇਹੋ ਜਿਹੇ ਹਾਲਾਤਾਂ ਦੇ ਵਿੱਚ, ਇਹੋ ਜਿਹੇ ਬੰਦੇ ਵਾਸਤੇ ਆਪਾਂ ਇਹ ਅਖਾਣ ਯੂਜ਼ ਕਰਦੇ ਹਾਂ। ਉਹਦੀ ਤਾਂ ਗੱਲ ਛੱਡੋ, ਉਹਦਾ ਤਾਂ ਇਹ ਹਾਲ ਹੈਗਾ ਕਿ ਹਾਥੀ ਦੇ ਦੰਦ ਖਾਣ ਦੇ ਹੋਰ ਅਤੇ ਦਿਖਾਉਣ ਦੇ ਹੋਰ। ਤਾਂ ਦੋਸਤੋ ਇਹ ਸਨ ਅੱਜ ਵਾਸਤੇ ਕੁਛ ਅਖਾਣ ਤੁਹਾਡੇ ਨਾਲ ਸਾਂਝੇ ਕੀਤੇ ਨੇ, ਆਸ ਹੈ ਕਿ ਤੁਹਾਨੂੰ ਵਧੀਆ ਲੱਗੇ ਹੋਣਗੇ। ਜੇ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਕਰ ਦੇਣਾ, ਸ਼ੇਅਰ ਵੀ ਕਰ ਦੇਣਾ, ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ, ਬੈਲ ਦੀ ਘੰਟੀ ਵੀ ਦਬਾ ਦੇਣਾ ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣ। ਪਿਆਰ ਭਰੀ ਸਤਿ ਸ਼੍ਰੀ ਅਕਾਲ।